ਤੇ ਅੱਜ ਦਾ ਸਿਲਸਿਲਾ ਅਸੀਂ ਸ਼ੁਰੂ ਕਰਾਂਗੇ ਜੀ ਸਾਡੇ ਅੱਜ ਦੇ ਪਹਿਲੇ ਕਵੀ ਸਾਥੀ ਨੇ ਜੀ ਸੋਹੀ ਜੱਸ ਜੀ ਸਾਡੇ ਨਾਲ ਸ਼ਾਮਲ ਹੋ ਰਹੇ ਨੇ ਉਹਨਾਂ ਦੇ ਨਾਲ ਅਸੀਂ ਅੱਜ ਇਹ ਗੱਲਬਾਤ ਕਰਾਂਗੇ ਸੋਹੀ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਜੀ ਆਇਆਂ ਨੂੰ ਸ਼ੁਕਰੀਆ ਰਿਸ਼ੀ ਜੀ ਜੀ ਬਹੁਤ ਮਿਹਰਬਾਨੀ ਅੱਛਾ ਇਹ ਦੱਸੋ ਕਿ ਕਦੋਂ ਤੋਂ ਤੁਸੀਂ ਲਿਖ ਰਹੇ ਹੋ ਕਦੋਂ ਤੋਂ ਤੁਸੀਂ ਕਵਿਤਾ ਦਾ ਸ਼ੌਕ ਰੱਖਦੇ ਹੋ ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਕੈਨੇਡਾ ਆਇਆਂ ਸਭ ਤੋਂ ਪਹਿਲਾਂ ਰਿਸ਼ੀ ਜੀ ਸੋਹੀ ਮੇਰਾ ਲਾਸਟ ਨੇਮ ਹੈ ਜੀ ਸੋ ਮੇਰਾ ਫੁੱਲ ਨੇਮ ਹੈ ਜਸਮਨਦੀਪ ਸਿੰਘ ਸੋਹੀ ਜੀ ਸੋ ਪਿੰਡ ਮੇਰਾ ਜਗਰਾਉਂ ਲੁਧਿਆਣਾ ਰੋਡ ਤੇ ਪਿੰਡ ਸੋਹੀਆਂ ਹੈ ਜੀ ਸੋ ਮੈਂ 2012 ਤੋਂ ਤਕਰੀਬਨ ਲਿਖਣਾ ਸ਼ੁਰੂ ਕੀਤਾ ਸੀ ਜੀ ਜ਼ਿਆਦਾਤਰ ਪਰ ਮੈਂ ਗੀਤ ਲਿਖਦਾ ਪਰ ਮੈਂ ਕਦੇ ਕਦੇ ਰਚਨਾਵਾਂ ਵੀ ਲਿਖ ਲੈਣਾ ਜੀ ਜੀ ਤੇ ਮੈਨੂੰ ਇੱਥੇ ਆਏ ਨੂੰ ਤਕਰੀਬਨ 5 ਸਾਲ ਹੋ ਗਏ ਹਾਂਜੀ ਤੇ ਅੱਜ ਤੁਹਾਡਾ ਜਿਹੜੀ ਸਾਡੇ ਕੋਲ ਰਚਨਾ ਪਹੁੰਚੀ ਆ ਮਲੂਕ ਸੂਹਾ ਗੁਲਾਬ ਹਾਂਜੀ ਤੇ ਜੀ ਪਲੀਜ਼ ਤੁਸੀਂ ਸ਼ੇਅਰ ਕਰੋ ਜੀ ਫਿਰ ਠੀਕ ਹੈ ਇਹ ਜੀ ਜਿਵੇਂ ਆਪਾਂ ਜਾਣਦੇ ਹਾਂ ਰਿਸ਼ੀ ਜੀ ਗੁਲਾਬ ਬਹੁਤ ਹੀ ਲਾਈਕ ਖੁਸ਼ੀ ਦਾ ਪ੍ਰਤੀਕ ਇੱਕ ਕੋਮਲ ਗੁਲਾਬ ਦਾ ਫੁੱਲ ਹੁੰਦਾ ਹੈ ਜੀ ਪਰ ਇਹ ਕਵਿਤਾ ਮੈਂ ਉਹ ਲੋਕਾਂ ਨੂੰ ਸੋਚ ਕੇ ਲਿਖੀ ਜਿਨ੍ਹਾਂ ਨੂੰ ਜ਼ਿੰਦਗੀ ਚ ਕੋਈ ਵਕਤ ਨੇ ਚੋਟ ਮਾਰੀ ਕੋਈ ਦੁੱਖ ਮਿਲ ਜਾਂਦਾ ਜਿਵੇਂ ਤਾਂ ਕਿ ਉਹਨਾਂ ਦੀ ਗੁਲਾਬ ਜਿਹੀ ਜ਼ਿੰਦਗੀ ਜਿਵੇਂ ਸਖਤ ਤੇ ਕੌੜੀ ਬਣ ਜਾਂਦੀ ਆ ਜੀ ਕੋਈ ਵੀ ਬੰਦਾ ਚਾਹੇ ਉਹ ਕੋਈ ਬਿਮਾਰ ਆ ਮੰਜੇ ਤੇ ਪਿਆ ਕੋਈ ਖਿਡਾਰੀ ਆ ਖੇਡ ਨਹੀਂ ਸਕਦਾ ਜਾਂ ਫਿਰ ਇੱਧਰ ਮੈਂ ਆਮ ਹੀ ਵੇਖਦਾ ਕਈ ਲੋਕ ਆਪਣੇ ਆਪ ਨੂੰ ਇੱਧਰ ਆ ਕੇ ਫਸਿਆ ਮਹਿਸੂਸ ਕਰਦੇ ਨੇ ਉਹਨਾਂ ਦੇ ਮੂੰਹ ਤੇ ਉਹ ਖੁਸ਼ੀ ਨਹੀਂ ਹੁੰਦੀ ਅਸਲੀ ਉਹ ਬੇਫਿਕਰੀ ਵਾਲੀ ਮੁਸਕਾਨ ਨਹੀਂ ਹੁੰਦੀ ਉਹਨਾਂ ਦੇ ਮੂੰਹ ਤੇ ਸੋ ਉਹਨਾਂ ਲਈ ਮੈਂ ਲਿਖੀ ਹੈ ਕਵਿਤਾ ਜੀ ਪਲੀਜ਼ ਸੋ ਮੈਂ ਪੇਸ਼ ਕਰ ਰਿਹਾ ਜੀ ਮਲੂਕ ਸੂਹਾ ਗੁਲਾਬ ਜੀ ਸਾਂਝ ਵਧੇਰੀ ਰੱਖੇ ਨਾਲ ਖਮੋਸ਼ੀ ਚੜੀ ਹੋਈ ਸਭ ਲਹੀ ਮਦਹੋਸ਼ੀ ਸਾਂਝ ਵਧੇਰੀ ਰੱਖੇ ਨਾਲ ਖਮੋਸ਼ੀ ਚੜੀ ਹੋਈ ਸਭ ਲਹੀ ਮਦਹੋਸ਼ੀ ਪਾਟਿਆ ਪੁਰਾਣਾ ਬੇਨਾਮ ਜਿਹਾ ਪਾਟਿਆ ਪੁਰਾਣਾ ਬੇਨਾਮ ਜਿਹਾ ਕੋਈ ਖੱਤ ਬਣਦਾ ਜਾ ਰਿਹਾ ਇੱਕ ਮਲੂਕ ਸੂਆ ਗੁਲਾਬ ਸੀ ਹੁਣ ਅੱਕ ਬਣਦਾ ਜਾ ਰਿਹਾ ਬੇਖੌਫ ਲਾਉਂਦਾ ਸੀ ਫਲਕ ਤੇ ਉਡਾਰੀਆਂ ਪੱਤਣੀ ਗਵਾਚ ਗਈਆਂ ਸਭ ਯਾਰੀਆਂ ਕਿਸਾਨੀ ਨੇ ਤੋੜਿਆ ਜ਼ਿਮੀਦਾਰ ਦਾ ਲੱਕ ਬਣਦਾ ਜਾ ਰਿਹਾ ਕਿਸਾਨੀ ਨੇ ਤੋੜਿਆ ਜ਼ਿਮੀਦਾਰ ਦਾ ਲੱਕ ਬਣਦਾ ਜਾ ਰਿਹਾ ਇੱਕ ਮਲੂਕ ਸੂਹਾ ਗੁਲਾਬ ਸੀ ਹੁਣ ਅੱਕ ਬਣਦਾ ਜਾ ਰਿਹਾ ਦੱਸਣਾ ਪੈਂਦਾ ਨਹੀਂ ਅੱਖਾਂ ਕਰ ਜਾਂਦੀਆਂ ਬਿਆਨ ਹੈ ਨੀ ਬੁੱਲਾਂ ਤੇ ਉਹ ਆਜ਼ਾਦ ਬੇਫਿਕਰੀ ਮੁਸਕਾਨ ਕੋਮਲ ਕਰੂੰਬਲ ਸੀ ਜੋ ਝੱਖੜ ਦੇ ਝੰਬੇ ਰੁੱਖ ਦਾ ਸੱਕ ਬਣਦਾ ਜਾ ਰਿਹਾ ਕੋਮਲ ਕਰੂੰਬਲ ਸੀ ਜੋ ਝੱਖੜ ਦੇ ਝੰਬੇ ਰੁੱਖ ਦਾ ਸੱਕ ਬਣਦਾ ਜਾ ਰਿਹਾ ਇੱਕ ਮਲੂਕ ਸੂਹਾ ਗੁਲਾਬ ਸੀ ਹੁਣ ਅੱਕ ਬਣਦਾ ਜਾ ਰਿਹਾ ਇੱਕ ਮਲੂਕ ਸੂਹਾ ਗੁਲਾਬ ਸੀ ਹੁਣ ਅੱਕ ਬਣਦਾ ਜਾ ਰਿਹਾ ਸ਼ੁਕਰੀਆ ਜੀ ਜੀ ਬਹੁਤ ਮਿਹਰਬਾਨੀ ਇਕਤਦਾਰ ਜੀ ਜੀ ਮੁਨਾਸਿਬ ਹੈ ਜੀ ਜੀ ਬਹੁਤ ਮਿਹਰਬਾਨੀ ਸੰਗੀਤ ਸੁਰਿੰਦਰ ਗੀਤ ਜੀ ਹਾਂਜੀ ਬਹੁਤ ਠੀਕ ਹੈ ਕਵਿਤਾ ਜੀ ਬਹੁਤ ਮਿਹਰਬਾਨੀ ਜੀ ਥੈਂਕ ਯੂ